पंजाबी फंड वेख रहे सारे ही दर्शकों प्यार भरी सत श्रीकाल। मैं पिंकी चौधरी ते अज तुहाडे नाल रूबरू करवाण जा रही हां बब्बर राय जी नाल, जिन्हां दे हिट सोंग तुसी सुने ही है ते जिला संगरूर दे विच इन्हां दी एक्टिंग तों तां तुसी सारे इंप्रेस होए। सत श्रीकाल जी। सत श्रीकाल जी, सारे दर्शकों नूं वी प्यार भरी सत श्रीकाल। अलता तुहानूं बहुत बहुत वधाई आ, तुहाडी वैब सीरीज आ रही है। हां जी, अज वैब सीरीज दा मतलब ट्रेलर आ रहा, जदों तक तुसी देख रहे होंगे उदों तक आ चुका होगा। सो जे तुसी नहीं देखिया तां की बणू पूनिया दा ट्रेलर यूट्यूब दे उपर जाके जरूर देखियो। 12 मार्च में पहला एपीसोड आना, वो भी जरूर देखे, वो भी यूट्यूब पर आ रहा है। सो पैसे भी नहीं लगने, मनोरंजन बहुत ज्यादा। सो मैं प्रमोशन वाला काम था नबेड़ता जी। बिल्कुल बिल्कुल। पहला मैं पूछना चाहूंगी की बनू दुनिया दा, ता सारे ही सुनदे आ, बट इज द मीनिंग ऑफ पूनिया। हाँ जी, बहुत कॉमन क्वेश्चन है साडे लई कि की बनू दुनिया दा, ता सुनदे आ रहे हैं, की बनू पूनिया दा की है। सो पूनिया जिहड़ा सरनेम है जी, पंजाब दे विच काफी सारे लोगों का हैगा, है ना, साडे समराले नेड़े पिंड भी है पूनिया। तो उहदे विच भल्ला सर ने जिहड़ा करैक्टर है बलवंत सिंह पूनिया दा, मेरे फादर दा निभाया, ते मेरा राजवीर पूनिया दा। सो बेसिकली उहो है कि जिहड़ा उहनां दे विच टसल चलदी है, जिहड़ी शरारतबाजी चलती है, झूठ सच चल रहा, कन्फ्यूजन चल रही है, तो वो करके कहते हैं कि बनू पूनिया का, मतलब बड़े पूनिया का, छोटे पूनिया का, इन्हों बनना की है। सो तो करके टाइटल है। ओके, तो जेकर गल की जाए वैब सीरीज की, तो हूँ तक सिर्फ दो वैब सीरीज सक्सैसफुल ने, यार जिगरी कसौती डिग्री, तो सैकेंड है तुहाडी जी, बिल्कुल जीरा संगरूर। की गल है, लगता है कि बनू पूनिया का मतलब उन्ना ही कॉम्पीटिशन दे पाएगी दोनों वैब सीरीज में? नहीं देखो, मैंने लगता है कि आप कंपेयर नहीं करने चाहिए किसी भी प्रोजेक्ट को, है ना। जिदा हूँ समीप भाजी भी कह रहे थे प्रेस कॉन्फ्रेंस के, आउट एंड आउट कॉमेडी वाली जी समीप भाजी का स्टाइल है, है ना, तो भी वो पहली बार अटैम्प्ट हो जा रही है ना वैब सीरीज़ के। तो मैं लगता कि जिदा तुम नाम लै रहे थे, तो मैं लगता होर है वैब सीरीज जिन्होंने लोगों ने पसंद किया, जिद सब तो वीड्डी एग्जाम्पल वॉर्निंग है, जिदा पहला एपीसोड इन्ना पसंद किया गया कि उन्होंने फिल्म ही बना दिता गया, है ना। तो टचवुड जिला संगरूर में बहुत ज़्यादा पसंद किया सारे ने। सो हाँ जी, सूँ लगता है कि क्योंकि यदि जिहड़ा यूनीक सैलिंग पॉइंट है USP है जी, यदि वो यह है कि यूट्यूब के उपर आ रही है पहली गल, है ना, तो थोड़ा कोई वो सबसक्रिप्शन, तो फिर फैमिली वाले सारा कुछ है कि नहीं है, थोड़ा कल बैठ के देखनी पैनी है, या थोड़ा थोड़ा जहाँ रखना पेगा कि यार, है ना, कि इदा की कोई सेंसरशिप वाली गल नहीं हैगी। सो परिवारक मनोरंजक चीज़ है, फ्री के आ रही है, मैं लगता कोई मिस नहीं करेगा। तो बड़ी देर बाद मैं लगता कि ड्यू सगा कुछ कॉमेडी का आना पंजाबी। हाँ जी, जिमें कि तुमने गल की कि फैमिली सारी बैठ के देख सकती है जी, पर ਪੰਜਾਬ ਦੇ ਵਿੱਚ ਇਦਾਂ ਦੇ ਹੀ ਕਨਸੈਪਟ ਨੂੰ ਕਿਉਂ ਫੋਲੋ ਕੀਤਾ ਜਾਂਦਾ ਹੈ? ਕਿੱਦਾਂ ਦੇ ਕਨਸੈਪਟ ਨੂੰ? ਫੈਮਿਲੀ ਰਿਲੇਟਡ ਹੀ, ਮਤਲਬ ਕੁਝ ਡਿਫਰੈਂਟ, ਇੱਕ ਜਿਵੇਂ ਜ਼ਿਲ੍ਹਾ ਸੰਗਰੂਰ ਸੀ, ਬਹੁਤ ਹੀ ਡਿਫਰੈਂਟ ਕਨਸੈਪਟ। ਨਹੀਂ ਦੇਖੋ, ਜਿਹੜਾ OTT ਹੈ ਉਹਦੇ ਉੱਪਰ ਤੁਸੀਂ ਅਟੈਂਪਟ ਕਰ ਸਕਦੇ ਹੋ, ਜਿੱਦਾਂ ਜ਼ਿਲ੍ਹਾ ਸੰਗਰੂਰ ਬਣੀ, ਕਿਉਂਕਿ ਉੱਥੇ ਵਿਊਰ ਦੀ ਚੋਇਸ ਹੋਊਗੀ। ਜੇ ਤੁਸੀਂ ਆਪਣੇ ਫੋਨ ਦੇ ਵਿੱਚ ਪਹਿਲਾਂ ਐਪ ਡਾਊਨਲੋਡ ਕੀਤਾ, ਫਿਰ ਤੁਸੀਂ ਜਾ ਕੇ ਉਹਦੇ ਜੇ ਦੇਖ ਰਹੇ ਹੋ, ਹੈ ਨਾ, ਤਾਂ ਤੁਸੀਂ ਮਤਲਬ ਇਹ ਧਿਆਨ ਨਹੀਂ ਰੱਖੋਗੇ ਕਿ, ਹੈ ਨਾ, ਵੀ ਜਿਹਨੂੰ ਦੇਖਣੀ ਚਾਹੀਦੀ ਉਹਨੂੰ ਹੀ ਦੇਖਣੀ ਚਾਹੀਦੀ, ਹੈ ਨਾ। ਤਾਂ ਉਹਦੇ ਵਿੱਚ ਤੁਸੀਂ ਆਪਣਾ ਐਕਸਪ੍ਰੈਸ਼ਨ ਆ ਜਿਹੜਾ ਉਹ ਖੁੱਲ੍ਹ ਕੇ ਦੇ ਸਕਦੇ ਹੋ, ਕਿਉਂਕਿ ਸੈਂਸਰਸ਼ਿਪ ਨਹੀਂ ਹੈਗੀ। ਤਾਂ ਇਸ ਕਰਕੇ ਜਿਵੇਂ ਉਹਦੇ ਵਿੱਚ ਮੈਂ ਵੀ ਜਿਹੜਾ ਮੇਰਾ ਕਿਰਦਾਰ ਸੀਗਾ, ਤਾਂ ਉਹਦੀ ਜ਼ਰੂਰਤ ਸੀਗੀ ਕਿ ਜਦੋਂ ਗਾਲ ਕੱਢਣੀ ਪੈਂਦੀ ਤਾਂ ਕੱਢਦੇ ਆ, ਹੈ ਨਾ, ਤਾਂ ਔਨ ਸਕਰੀਨ ਸਮੋਕਿੰਗ ਵੀ ਕੀਤੀ, ਹੈ ਨਾ। ਪਰ ਜਦੋਂ ਤੁਸੀਂ ਸਿਨੇਮੇ ਲਈ ਆ ਜਾਂਦੇ ਹੋ, ਫਿਲਮ ਲਈ ਆ ਜਾਂਦੇ ਹੋ, ਉੱਥੇ ਪਹਿਲੀ ਗੱਲ ਤਾਂ ਸੈਂਸਰਸ਼ਿਪ ਹੋ ਜਾਂਦੀ ਹੈ, ਦੂਸਰੀ ਗੱਲ ਹੈ ਕਿ ਆਪਣਾ ਕਲਚਰਲ ਇਹ ਚੀਜ਼ ਹੈਗੀ ਹੈ ਕਿ ਮਤਲਬ ਫੈਮਿਲੀ ਇਕੱਠਾ ਜਾ ਕੇ ਫਿਲਮਾਂ ਦੇਖਣੀਆਂ ਪਸੰਦ ਕਰਦੀਆਂ, ਤਾਂ ਮੈਨੂੰ ਲੱਗਦਾ ਕਿ ਉਹ ਬੜਾ ਔਕਵਰਡ ਹੋ ਜਾਂਦਾ ਕਿ ਤੁਹਾਡੇ ਸਿਸਟਰ, ਤੁਹਾਡੇ ਮਦਰ ਜਦੋਂ ਕਿਸੇ ਨਾਲ ਬੈਠ ਕੇ, ਤੁਸੀਂ ਸਾਰੀ ਫੈਮਿਲੀ ਬੈਠ ਕੇ ਫਿਲਮ ਦੇਖ ਰਹੇ ਹੋ, ਤਾਂ ਅਨਐਕਸਪੈਕਟਡ ਕੁਛ ਆ ਜਾਵੇ, ਹੈ ਨਾ। ਜਾਂ ਤਾਂ ਇੱਦਾਂ ਹੋਵੇ ਕਿ ਤੁਸੀਂ ਕੈਦ ਹੋ, ਜਿਵੇਂ ਵਾਰਨਿੰਗ ਆਈ ਸੀ, ਤਾਂ ਮੈਨੂੰ ਲੱਗਦਾ 18+ ਵਾਲੇ ਅਡਲਟਸ ਦੇ ਲਈ ਸੀਗੀ ਫਿਲਮ, ਹੈ ਨਾ, ਅਤੇ ਉਹਦੇ ਟ੍ਰੇਲਰ ਦੇ ਵਿੱਚ ਵੀ ਕਲੀਅਰ ਸੀਗਾ ਕਿ ਅਸੀਂ ਕੀ ਦੇਖਣਾ। ਤਾਂ ਉਹ ਮੈਨੂੰ ਲੱਗਦਾ ਕਿ ਜ਼ਿਆਦਾ ਜਿਵੇਂ ਯੂਥ ਨੇ ਜ਼ਿਆਦਾ ਉਹ ਚੀਜ਼ ਪਸੰਦ ਕੀਤੀ। ਹਾਂਜੀ, ਅਤੇ ਫਿਰ ਆਪਣੀ ਆਡੀਅੰਸ ਬਹੁਤ ਲਿਮਿਟਡ ਆ, ਮੈਨੂੰ ਲੱਗਦਾ ਕਿ ਜਦੋਂ ਤੁਸੀਂ ਕੋਈ ਮਹਿੰਗੀ ਫਿਲਮ ਬਣਾਉਂਦੇ ਹੋ, ਤਾਂ ਪ੍ਰੋਡਿਊਸਰ ਇਹ ਚਾਹੂਗਾ ਹਮੇਸ਼ਾ, ਅਤੇ ਆਪਾਂ ਚਾਹਾਂਗੇ ਕਿ ਜੇ ਜ਼ਿਆਦਾ ਤੋਂ ਜ਼ਿਆਦਾ ਲੋਕ ਆ ਕੇ ਦੇਖਣਗੇ, ਮਤਲਬ ਪੂਰੀ ਦੀ ਪੂਰੀ ਫੈਮਿਲੀਜ਼ ਆ ਕੇ ਦੇਖਣਗੀਆਂ ਫਿਲਮ, ਫਿਰ ਤੁਹਾਨੂੰ ਤੁਹਾਡਾ ਪੈਸਾ ਜਿਹੜਾ ਰਿਕਵਰ ਹੋਊਗਾ, ਅਤੇ ਤੁਸੀਂ ਫਿਰ ਕਮਾ ਸਕਦੇ ਹੋ, ਰੈਵੀਨਿਊ ਤੁਹਾਨੂੰ ਜ਼ਿਆਦਾ ਆਊਗਾ। ਤਾਂ ਉਹਦੇ ਲਈ ਜ਼ਿਆਦਾਤਰ ਫੈਮਿਲੀ ਸੈਂਟ੍ਰਿਕ ਚੀਜ਼ਾਂ ਜਿਹੜੀਆਂ ਬਣਦੀਆਂ ਨੇ। ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਘੱਟ ਐਕਟਿਵ ਹੋ, ਜਾਂ ਕਹਿ ਸਕਦੇ ਕਿ ਹੋ ਹੀ ਨਹੀਂ ਐਕਟਿਵ, ਰੀਜ਼ਨ ਕੀ ਹੈ? ਵੈਸੇ ਹੀ ਬਸ ਥੋੜ੍ਹਾ ਰਿਜ਼ਰਵ ਹੈਗਾ ਮੈਂ, ਮੈਨੂੰ ਹੁੰਦਾ ਕਿ ਮੇਰੀ ਪ੍ਰੋਫੈਸ਼ਨਲ ਅਤੇ ਪਰਸਨਲ ਲਾਈਫ ਅਲੱਗ ਰਹੇ ਹਮੇਸ਼ਾ, ਤਾਂ ਮੈਂ ਜ਼ਿਆਦਾ ਇਹ ਨਹੀਂ ਦੱਸਦਾ ਕਰਦਾ ਕਿ ਮੈਂ ਉੱਠ ਗਿਆ, ਹੁਣ ਮੈਂ ਆਹ ਖਾਣ ਲੱਗਾ, ਹੁਣ ਮੈਂ ਇੱਥੇ ਚੱਲਿਆ ਮੈਂ, ਤਾਂ ਮੈਨੂੰ ਹੁੰਦਾ ਕਿ ਯਾਰ ਸਾਡਾ ਜਿਹੜਾ ਫਰਜ਼ ਬਣਦਾ, ਸਾਡੀ ਆਡੀਅੰਸ ਜਿਹੜੀ ਉੱਥੇ ਸਾਡੇ ਨਾਲ ਜੁੜੀ ਹੋਈ ਹੈ, ਕਿ ਉਹਨਾਂ ਨੂੰ ਇੰਨਾ ਕੁ ਟੱਚ 'ਚ ਰਹੋ ਕਿ ਉਹਨਾਂ ਨੂੰ ਤੁਹਾਡਾ ਜਿਹੜਾ ਪ੍ਰੋਜੈਕਟ ਆ ਰਿਹਾ ਉਹਦੇ ਬਾਰੇ ਦੱਸ ਦਿਓ, ਹੈ ਨਾ, ਕੋਈ ਚੰਗੀ ਚੀਜ਼ ਆ ਉਹ ਸ਼ੇਅਰ ਕਰ ਦਿਓ, ਇੰਨਾ ਕੀ ਮੈਨੂੰ ਲੱਗਦਾ ਹੁੰਦਾ ਕਿ ਜ਼ਿਆਦਾ ਉਹ ਥੋੜ੍ਹਾ ਮੈਨੂੰ ਹੁੰਦਾ ਕਿ ਸ਼ੋਸ਼ੇਬਾਜ਼ੀ ਤੋਂ ਬਚਿਆ ਜਾਵੇ। ਜਸਵਿੰਦਰ ਭੱਲਾ ਜੀ ਨਾਲ ਤੁਸੀਂ ਕੰਮ ਕੀਤਾ, ਕੀ ਉਹਨਾਂ ਤੋਂ ਕੀ ਇੱਕ ਮਤਲਬ ਤੁਹਾਨੂੰ ਪੋਜ਼ਿਟਿਵਿਟੀ ਮਿਲੀ ਹੈ ਔਨ ਸ਼ੂਟ ਅਤੇ ਔਨ ਲੋਕੇਸ਼ਨ 'ਤੇ? ਮੇਰੀ ਪਹਿਲੀ ਫਿਲਮ ਸੀਗੀ ਜੀ ਮਿਸਟਰ ਐਂਡ ਮਿਸਿਸ 420, ਉਹ 'ਚ ਮੈਂ ਡੈਬਿਊ ਕੀਤਾ ਸੀਗਾ, ਹੈ ਨਾ, ਤਾਂ ਮੇਰਾ ਪਹਿਲਾ ਸੀਨ ਹੀ ਮੈਂ ਭੱਲਾ ਸਰ ਹੁਣਾਂ ਨਾਲ ਸ਼ੂਟ ਕੀਤਾ ਸੀਗਾ, ਹੈ ਨਾ ਜੀ, ਸਾਰੇ ਸੀਗੇ, ਮਤਲਬ ਬਿਨੂ ਵੀਰਾ, ਜੱਸੀ, ਯੂਵੀ ਸਾਰੇ ਸੀਗੇ ਅਸੀਂ।
ਤੇ ਉਦੋਂ ਮਤਲਬ ਉਹ ਤੋਂ ਕਿੰਨੇ ਸਾਲ ਪਹਿਲਾਂ ਤੋਂ ਉਹਨਾਂ ਨੂੰ ਦੇਖਦੇ ਸੁਣਦੇ ਆ ਰਹੇ ਹਾਂ ਨਾ, ਤਾਂ ਉਹ ਸੁਪਰ ਸਟਾਰ ਨੇ ਅਤੇ ਉਹ ਤੋਂ ਵੀ ਜ਼ਿਆਦਾ ਉਹ ਹੰਬਲ ਨੇ, ਤਾਂ ਮੈਂ ਪਹਿਲਾਂ ਵੀ ਕਹਿ ਕੇ ਹਟਿਆ ਕਿ ਉਹ ਆਫ ਸਕਰੀਨ ਹੀ ਤੁਹਾਨੂੰ ਇੰਨਾ ਸਹਿਜ ਅਤੇ ਨੋਰਮਲ ਕਰ ਦਿੰਦੇ ਕਿ ਤੁਹਾਨੂੰ ਪਹਿਲੀ ਗੱਲ ਤਾਂ ਨਰਵਸਨੈਸ ਨਹੀਂ ਹੁੰਦੀ। ਸੋ ਵੱਡੇ ਆਰਟਿਸਟਾਂ ਤੋਂ ਵੱਡੇ ਬੰਦਿਆਂ ਤੋਂ ਹਮੇਸ਼ਾ ਤੁਹਾਨੂੰ ਬਹੁਤ ਕੁਛ ਸਿੱਖਣ ਨੂੰ ਮਿਲਦਾ। ਸੋ ਉਦੋਂ ਵੀ ਬਹੁਤ ਸਿੱਖਿਆ ਹੈ ਨਾ, ਅਤੇ ਹੁਣ ਵੀ ਬਹੁਤ ਸਿੱਖਿਆ ਨਾ। ਸਭ ਤੋਂ ਵੱਡੀ ਗੱਲ ਹੈ ਜਿਹੜੀ ਉਹਨਾਂ ਦੀ ਮਤਲਬ ਇੰਨੀ ਦੇਰ ਉਹਨਾਂ ਨੇ ਜੋਬ ਵੀ ਕੀਤੀ ਇੰਨੇ ਵੱਡੇ ਅਹੁਦੇ ਦੇ ਉੱਪਰ, ਅਤੇ ਬਹੁਤ ਹੀ ਹਾਈਲੀ ਐਜੂਕੇਟਡ ਨੇ ਉਹ, ਅਤੇ ਫਿਰ ਕਿੰਨਾ ਲੋਕਾਂ ਦਾ ਪਿਆਰ ਉਹਨਾਂ ਨੂੰ ਇੰਨੇ ਸਾਲਾਂ ਤੋਂ ਮਿਲ ਰਿਹਾ, ਅਤੇ ਉਸ ਜਗ੍ਹਾ 'ਤੇ ਬਰਕਰਾਰ ਰੱਖਿਆ ਉਹਨਾਂ ਨੇ ਆਪਣੇ ਆਪ ਨੂੰ, ਅਤੇ ਹੁਣ ਵੀ ਇੰਨੀ ਮਿਹਨਤ ਕਰਦੇ ਨੇ। ਮਤਲਬ ਈਵਨ ਸੁਮੀਪਾ ਜੀ ਕਹਿ ਰਹੇ ਸੀ ਕਿ ਸਭ ਤੋਂ ਜ਼ਿਆਦਾ ਹਾਰਡ ਵਰਕਿੰਗ ਐਕਟਰ ਨੇ ਉਹ ਟਿਲ ਡੇਟ ਪੰਜਾਬੀ ਇੰਡਸਟਰੀ ਦੇ ਵਿੱਚ, ਹੈ ਨਾ। ਤਾਂ ਹੁਣ ਵੀ ਉਹ ਸੋਸ਼ਲ ਮੀਡੀਆ ਦੇ ਉੱਪਰ ਉਹਨਾਂ ਨੂੰ ਦੇਖ ਕੇ ਮੈਂ ਥੋੜ੍ਹੀ ਬਹੁਤੀਆਂ ਰੀਲਾਂ ਰੂਲਾਂ ਬਣਾਉਣ ਲੱਗਾ ਕਿ ਯਾਰ ਜੇ ਇਹ ਵੀ ਬਣਾ ਰਿਹਾ ਤਾਂ ਮੈਨੂੰ ਵੀ ਬਣਾਉਣੀਆਂ ਚਾਹੀਦੀਆਂ। ਸੋ ਮਿਹਨਤੀ ਨੇ ਬਹੁਤ ਜ਼ਿਆਦਾ, ਹੰਬਲ ਨੇ ਬਹੁਤ ਜ਼ਿਆਦਾ, ਅਤੇ ਬਾਕੀ ਉਹਨਾਂ ਦੇ ਜਿਹੜਾ ਉਹਨਾਂ ਨੇ ਕੰਮ ਕੀਤਾ ਉਹ ਤਾਂ ਆਪਾਂ ਸਾਰਿਆਂ ਨੂੰ ਪਤਾ ਹੀ ਹੈ। ਸੋ ਹਮੇਸ਼ਾ ਬਹੁਤ ਕੁਛ ਸਿੱਖਣ ਨੂੰ ਮਿਲਦਾ। ਟ੍ਰੇਲਰ ਜ਼ਰੂਰ ਦੇਖ ਲਓ ਯੂਟਿਊਬ ਤੇ ਆ ਗਿਆ, ਤੇ 12 ਮਾਰਚ ਨੂੰ ਸ਼ਾਮ ਨੂੰ 5 ਵਜੇ ਪਹਿਲਾ ਐਪੀਸੋਡ ਆ ਜਿਹੜਾ ਉਹ ਆਜੂਗਾ, ਤੇ ਆਪਣਾ ਫੀਡਬੈਕ ਸਾਨੂੰ ਜ਼ਰੂਰ ਦੇ। ਥੈਂਕ ਯੂ ਸੋ ਮਚ। ਤੇ ਵੈਬ ਸੀਰੀਜ਼ ਵੇਖ ਕੇ ਸਾਨੂੰ ਫੀਡਬੈਕ ਦਿਓ ਕਿ ਇਹਨਾਂ ਦਾ ਰੋਲ ਜਾਂ ਇਹਨਾਂ ਦੀ ਅਦਾਕਾਰੀ ਤੁਹਾਨੂੰ ਕਿਵੇਂ ਦੀ ਲੱਗੀ। ਸਤਿ ਸ਼੍ਰੀ ਅਕਾਲ। ਥੈਂਕ ਯੂ।